चौकी किसान मजदूर एकता, किसान मजदूर एकता के जेकर हल ना होया ते असी लगा मैं करमजीत सिंह गिल नैशनल प्रेजिडेंट गुरु ग्यान नाथ वाल्मिक धर्म समाज। हाँ जी सर, की कहना चाहते जो टावर लग रहा है विरोध हो रहा है, ये तुम मुख्य तौर पर वेख सकते हो। जो भी सरकार ने टारगेट किया गरीबों को, किया मजलूमों को, इन्हों के रज के तशद्दुद टाया गरीबों से। जेकर आज तुम छोटे छोटे घर कई परिवार वसते पे ने, गरीब लोग ने, मजदूर लोग ने, एक कई महीनों तो प्रशासन तो मांग करते पे ने, जिथे कि समुचे जगत के जियो के खिलाफ रोस वादा पिया वा, अडानिया के अंबानिया के खिलाफ धरने लगते आ रहे हैं। उत्थे या बेगैरत लोग अपने घर जियो को प्रमोट करते पे ने, जियो के टावर लवाते पे ने। यह साडा समाज किसान मजदूर के हक के, क्योंकि असं भी सारे मजदूर हाँ, दिहाड़ियाँ करते हैं तो शाम को खाने, असी किसानों के नाल हाँ। किसान के हक की आवाज़ बनते हुए असी जियो टावर का विरोध करते हैं, पर प्रशासन के कन से जू नहीं सरकी। दो महीने पहलों इन्होंने प्रशासन, नगर निगम अमृतसर, पुलिस प्रशासन ने इनफॉर्म किया, पर दलित समाज के नाल संबंधित होने करके लोग वो सुनवाई नहीं करते पे। इतों तुम आइडिया ला सकते हो, अंदाजा ला सकते हो, आने वाले समय के सरकार ये वे वे कारपोरेटिव घराने रजा रही आ, ये साढ़े हालात आ, वो होर बदतर बद तो बदतर हो जाएंगे। एरिया कि कोट खालसा मेन बाजार है जी, टावर लगना चाहिए प्रशासन। बिल्कुल जी बिल्कुल, जिते समुचे जगह के 1700 के करीब टावर पंजाब दे विच जियो दे ला दिते गए ने, ते आ कल्ला कोट खालसा चौंकी वाले पैसे लै लै के कारपोरेशन आ जिहड़ी आ इन्हां नूं परेशान करदी भी, उल्टा इन्हां नूं दबाव बनाउंदे पए ने, उल्टा इन्हां नूं डरावे दिंदे ने, घरां दीआं एनओसीआं दूसरे पाणी दे दूसरे तीसरे बिल डरावे दे दे के इन्हां नूं परेशान करदे पए ने। पर इह असीं सारे बजेदा, जिन्ना चिर टावर नहीं लतूगा उन्ना चिर ये जिन्ना सारा एरिया समुचा एरिया वा वो उन्ना चिर चैन की नींद नहीं सौगा। टावर लथना जरूरी आ। वेखो जिते जियो का, मैं फिर तो बेनती करता, जियो का समुचे जगत के विरोध वादा पै वा, तो असी अपने घर इन्हों कि रहन दिए। असी प्रशासन तो भी मांग करते हैं आने वाले समय के कॉन्ट्रोवर्शियल मुद्दा ना बनाओ, इनू लाओ ता जो साडे इलाके इलाके निवासी है बेचारे गरीब लोग ने, मजदूर लोग ने, अपने दिहाड़ियां ते जाण, अपने काम काज करन। जिथे 60 तो वध साडे किसान मजदूर वीर शहीद हो गए ने, असी उन्हां दे खिलाफ साडा विरोध आ। असी मंग करदे हां कि जिहड़े 3 काले कानून आ ओ रद्द करन दे नाल नाल पंजाब नूं जियो फ्री कीता जावे। हाँ जी, की नाम है जी? मेरा नाम इंद्रजीत कौर है। किहड़ा लगा जी? साडा कोट खालसा किराला मेन बाजार तो अंदर गली ते आंदे कीता जा रहा है। की मामला की है? बस असीं इह जियो दा टावर लग रहा है, साडे किसान भरा उत्थे जाके इहदे प्रति कर रहे आ भी इहदे लई ते इत्थे लग रहा, बस इह टावर लथना चाहीदा है। इहदे तो इह है कि सानू सारिआं नूं बहुत डर आ कि इह नहीं कि जियो दे टावर भी वैसे टावर नहीं लगना चाहीदा, साडी इही मंग आ। बस इह कि इहदे तो किन्नीआं बीमारियां दा बीमारियां लग सकदियां, जिमें कि उत्तों एक जानवर लंघे उन्होंने इन्ना होंगे, तो सारों अं यही कहने कि असं जिते भी जाने असं इतने चौंकी गए हाँ। इतों के इंचार्ज ने कोई गल नहीं सुनी, इतों के इंचार्ज है भगवंत सिंह जी, जगवीर सिंह जी, वो आते ने अंदर आते ने, तो बस वो की नोट लै जाते मिली भुगत नाल चले जाते हैं। असी अज कारपोरे उत्थे भी गए सी कारपोरेशन दे, उन्होंने भी साड़ी कोई सुनवाई नहीं की। असी उधर गए अज कमिश्नर दे, उतों का रीडर जिहड़ा है वो साडे नाल बड़ा रूडली बोलिया हाँ। इस करके असी हाथ जोड़ के कहने कि साडा टावर इतों गली चो लथना चाहिए, कि छोटिया छोटिया 50 फुट के 50 गज के घर नहीं है जिते कि घर के बेच एक घर है जिते टावर लगाया गया। इस करके अही टावर लथना चाहिए, जे ना जे ना लथा पुलिस सानू जे ना लथा अस पुलिस सानू आन के कह नहीं सकदी, अही आप फिर तोड़ देना बस, रोड जाम कर देना हाँ, तो रोड जाम कर देना। किसान एकता जिंदाबाद। की नाम है जी? की नाम है? नाम परवीन। केड़ा एरिया जी?
ਕੋਟ ਖਾਲਸਾ ਕੀ ਪ੍ਰਦਰਸ਼ਨ ਕੀਤਾ ਜਾ ਰਿਹਾ ਕਾਹਦੇ ਹੱਥ ਕੀਤਾ ਪ੍ਰਦਰਸ਼ਨ ਇਸ ਕਰਕੇ ਕੀਤਾ ਜਾਂਦਾ ਹੈ ਜੀਓ ਦਾ ਟਾਵਰ ਲੱਗ ਰਿਹਾ ਅਤੇ ਜੋ ਨਹੀਂ ਲੱਗਣਾ ਚਾਹੀਦਾ ਸਾਡੇ ਵਾਸਤੇ ਇਹਦੇ ਬਹੁਤ ਹੈਗਾ ਬਜ਼ੁਰਗਾਂ ਵਾਸਤੇ ਬੱਚਿਆਂ ਵਾਸਤੇ ਲੇਡੀਜ਼ ਪ੍ਰੈਗਨੈਂਟ ਲੇਡੀਆਂ ਵਾਸਤੇ ਇਹਦਾ ਬੜੀਆਂ ਕਿਰਨਾਂ ਪੈਣੀਆਂ ਦੂਰ ਤੱਕ ਜਾਣੀਆਂ ਨੇ ਮਤਲਬ ਪ੍ਰਸ਼ਾਸਨ ਨੇ ਸਾਡੀ ਕੋਈ ਮੰਗ ਨਹੀਂ ਮੰਗ ਸੀ ਸਾਡੀ ਇਹ ਹੋਈ ਵੀ ਇਹ ਲਵਾ ਦਿਓ ਜਿੱਦਣ ਦੇ ਡੰਡੇ ਗੱਡੇ ਸੀ ਅਸੀਂ ਉੱਦਣ ਦੇ ਮਤਲਬ ਫਿਰ ਰਹੇ ਇਹਨਾਂ ਦੇ ਮਗਰ ਮਗਰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਪੁਲਿਸ ਵਾਲੇ ਆਉਂਦੇ ਨੇ ਅੰਦਰ ਵੜਦੇ ਨੇ ਅਤੇ ਪਤਾ ਨਹੀਂ ਕੀ ਉਹਨਾਂ ਨਾਲ ਬਹਿ ਜਾਂਦੇ ਜਿੱਦਣ ਆਏ ਸੀ ਕਮੇਟੀ ਵਾਲੇ ਉੱਦਣ ਵੀ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ ਦੋ ਵਾਰੀ ਕਮੇਟੀ ਵਾਲੇ ਆਏ ਨੇ ਅਤੇ ਦੋਵਾਂ ਕਮੇਟੀ ਵਾਲੇ ਦੋ ਵਾਰੀ ਉਹਨਾਂ ਨੂੰ ਭੇਜਿਆ ਇਹਨਾਂ ਨੇ ਫਿਰ ਤੀਸਰੀ ਵਾਰ ਉੱਥੋਂ ਆਇਆ ਵਾ ਸੱਦਰ ਥਾਣੇ ਤੋਂ ਕੋਈ ਇਹਨਾਂ ਦਾ ਮਤਲਬ ਕਿ ਇਹਨੂੰ ਕਹਿੰਦੇ ਸੀ ਟ੍ਰੈਫਿਕ ਪੁਲਿਸ ਨਹੀਂ ਉਹ ਜਿਹੜਾ ਇਹਨਾਂ ਦਾ ਅਧਿਕਾਰੀ ਕੋਈ ਵੀ ਆਇਆ ਸੀ ਮਤਲਬ ਉਹ ਸਾਡੇ ਕਹਿ ਗਿਆ ਸੀ ਸਾਨੂੰ ਵੀ ਮਤਲਬ ਇਹ ਲੱਥ ਜਾਏਗਾ ਮਤਲਬ ਜਿਸ ਇਹਦੇ ਮਤਲਬ ਕਿ ਲੱਗਾ ਵਾ ਇਹਦੇ ਨਾਲ ਜਿਸ ਹੌਲੀ ਹੌਲੀ ਕਰਕੇ ਲੱਗਾ ਜਿਸ ਤਰ੍ਹਾਂ ਹੌਲੀ ਹੌਲੀ ਲੱਗਾ ਵਾ ਇਸ ਪ੍ਰੋਸੀਜਰ ਦੇ ਨਾਲ ਲੱਗਾ ਤਾਂ ਪ੍ਰੋਸੀਜਰ ਦੇ ਨਾਲ ਹੀ ਮਤਲਬ ਕਿ ਅਸੀਂ ਸਾਰੇ ਕੰਮ ਕਰਨੇ ਆ ਇਹ ਪ੍ਰੋਸੀਜਰ ਨਾਲ ਲੱਥੇਗਾ ਜੇ ਨਹੀਂ ਲੱਥਾ ਤਾਂ ਫਿਰ ਕੀ ਕਰੋ ਫਿਰ ਅਸੀਂ ਰੋਡ ਜਾਮ ਕਰਾਂਗੇ ਅਤੇ ਪ੍ਰਸ਼ਾਸਨ ਦਾ ਮਤਲਬ ਕਿ ਸਾਨੂੰ ਇਹਦੇ ਬਰਖਲਾਫ ਸਾਡੇ ਅਸੀਂ ਇਹਨਾਂ ਦੇ ਆਏ ਹਾਂਜੀ ਕੀ ਨਾਮ ਹੈ ਜੀ ਮੈਂ ਜਤਿੰਦਰ ਕੁਮਾਰ ਸਰ ਪ੍ਰਦਰਸ਼ਨ ਹੁੰਦਾ ਪਿਆ ਕਿ ਟਾਵਰ ਲੱਗਾ ਤੁਹਾਡੇ ਵੱਲੋਂ ਪ੍ਰਦਰਸ਼ਨ ਦੇਖੋ ਜੀ ਇਹ 10-15 ਦਿਨ ਹੀ ਹੋ ਗਏ ਪ੍ਰਦਰਸ਼ਨ ਕਰ ਰਹੀਆਂ ਲੇਡੀਜ਼ ਜਿਹੜੀਆਂ ਪਰ ਇਹਨਾਂ ਦਾ ਪ੍ਰਦਰਸ਼ਨ ਕਰਨਾ ਇਹ ਕੋਈ ਜਾਇਜ਼ ਨਹੀਂ ਹੈ ਨਜਾਇਜ਼ ਹੈ ਇਹ ਦੇਖੋ ਜੀ ਇਹਨਾਂ ਨੇ ਪਹਿਲੇ ਕੰਪਲੇਂਟ ਕੀਤੀ ਪੁਲਿਸ ਚੌਂਕੀ ਪੁਲਿਸ ਥਾਣਾ ਕੋਟ ਖਾਲਸਾ ਉੱਥੇ ਵੀ ਉਹਨਾਂ ਨੇ ਆਪਣਾ ਦੇਖ ਕੇ ਉਹਨਾਂ ਨੇ ਆਪਣੇ ਮੁਲਾਜ਼ਮ ਭੇਜ ਕੇ ਵੈਰੀਫਾਈ ਕੀਤਾ ਕਿ ਇਹ ਕੀ ਲੱਗਾ ਹੈ ਟਾਵਰ ਲੱਗ ਰਿਹਾ ਹੈ ਜਾਂ ਵਾਈਫਾਈ ਹੈ ਹੈ ਨਾ ਇਹਨਾਂ ਨੇ ਵੈਰੀਫਾਈ ਕਰਕੇ ਦੱਸਤਾ ਕਿ ਇਹ ਜੀ ਵਾਈਫਾਈ ਲੱਗਾ ਏਅਰਟੈੱਲ ਦਾ ਵਾਈਫਾਈ ਹੈ ਇਹ ਟਾਵਰ ਨਹੀਂ ਹੈ ਇਹਨੂੰ ਟਾਵਰ 'ਚ ਨਹੀਂ ਗਿਣਿਆ ਜਾ ਸਕਦਾ ਦੂਸਰਾ ਇਹਨਾਂ ਨੇ ਕਾਰਪੋਰੇਸ਼ਨ 'ਚ ਵੀ ਕੰਪਲੇਂਟ ਕੀਤੀ ਸੀ ਜਿਹੜਾ ਕਿ ਜਿੱਥੋਂ ਕਾਰਪੋਰੇਸ਼ਨ ਵਾਲੇ ਆ ਕੇ ਐੱਮ ਟੀ ਵੀ ਸਾਹਿਬ ਨੇ ਆਪਣੇ ਜੋ ਬੰਦੇ ਭੇਜੇ ਸੀ ਆਪਣੇ ਮੁਲਾਜ਼ਮ ਉਹ ਵੀ ਵੈਰੀਫਾਈ ਕਰ ਗਿਆ ਕਿ ਦੇਖੋ ਜੀ ਕੀ ਆ ਉਹਨਾਂ ਨੇ ਆ ਕੇ ਚੈੱਕ ਕੀਤਾ ਆਪ ਸਾਰਾ ਉਹਨਾਂ ਨੇ ਵੀ ਕਲੀਅਰੈਂਸ ਦੇ ਦਿੱਤੀ ਹੈ ਕਿ ਏਅਰਟੈੱਲ ਦਾ ਟਾਵਰ ਨਹੀਂ ਹੈ ਇਹ ਸਿਰਫ ਵਾਈਫਾਈ ਹੈ ਜਿਹੜਾ ਇੱਕ ਦੂਜੇ ਨੂੰ ਕਨੈਕਸ਼ਨ ਨੂੰ ਜੋੜਦਾ ਹੈ ਜੋ ਆਮ ਘਰਾਂ 'ਚ ਲਾਇਆ ਜਾਂਦਾ ਉਹ ਆ ਅਤੇ ਇਹਨਾਂ ਦਾ ਜਿਹੜਾ ਪ੍ਰਦਰਸ਼ਨ ਕਰ ਰਹੀਆਂ ਇਹ ਇਹਨਾਂ ਦੇ ਪ੍ਰਦਰਸ਼ਨ ਕਰਨਾ ਬਿਲਕੁਲ ਨਜਾਇਜ਼ ਹੈ ਇਹ ਜਾਣਬੁੱਝ ਕੇ ਹਰਾਸਮੈਂਟ ਕਰ ਰਹੀਆਂ ਜੋ ਕਿ ਅਸੀਂ ਮਾਸੂਮ ਨਹੀਂ ਸਮਝਦੇ ਪਰ ਇਹ ਕਿ ਜੋ ਵੀ ਕਰ ਰਹੀਆਂ ਬਹੁਤ ਗਲਤ ਕਰ ਰਹੀਆਂ ਇਹ ਨਜਾਇਜ਼ ਆਪਾਂ ਨੂੰ ਬਦਨਾਮ ਕਰ ਰਹੀਆਂ ਇਸ ਗਲੀ ਮੁਹੱਲੇ ਦੇ ਨਾਲ ਸਾਰੇ ਦੂਸਰਾ ਇਹ ਇੱਕੋ ਸਿਰਫ ਗਲੀ ਹੈ 3-4 ਘਰ ਹੈ ਜਿਹੜੇ ਖਰਾਬ ਕਰ ਰਹੇ ਬਾਕੀ ਸਾਰਾ ਮੁਹੱਲਾ ਸਾਡੇ ਨਾਲ ਹੈ ਉਹ ਕਹਿ ਰਹੇ ਕਿ ਬਿਲਕੁਲ ਸਹੀ ਹੈ ਜੋ ਵੀ ਤੁਸੀਂ ਕੀਤਾ ਕੋਈ ਗਲਤ ਨਹੀਂ ਹੈ ਇਹ ਵਾਈਫਾਈ ਦਾ ਇਹ ਵਾਈਫਾਈ ਹੈ ਟਾਵਰ ਨਹੀਂ ਹੈ ਅਤੇ ਇਹਨਾਂ ਦੇ ਜੋ ਵੀ ਇਹਨਾਂ ਨੇ ਆਪਣੇ ਸਾਈਨ ਕਰਾ ਕੇ ਅਸੀਂ ਦਿੱਤੇ ਆ ਆਪਣਾ ਕਾਰਪੋਰੇਸ਼ਨ 'ਚ ਉਹਨਾਂ ਨੇ ਸਾਨੂੰ ਕਲੀਅਰੈਂਸ ਦਿੱਤੀ ਹੈ ਕਲੀਅਰ ਚਿੱਟ ਦਿੱਤੀ ਹੈ ਕਿ ਠੀਕ ਹੈ ਜੀ ਤੁਸੀਂ ਆਪਣਾ ਕੰਮ ਕਰ ਸਕਦੇ ਹੋ ਕੋਈ ਜੇ ਟਾਵਰ ਹੁੰਦਾ ਤਾਂ ਫਿਰ ਟਾਵਰ ਲੱਥੂਗਾ ਜੀ ਜੇ ਟਾਵਰ ਹੁੰਦਾ ਹੈ ਅਸੀਂ ਇਹਨੂੰ ਟਾਵਰ ਜੇ ਕੋਈ ਮੰਨਦੇ ਕਿ ਟਾਵਰ ਹੈਗਾ ਜੋ ਕੋਈ ਵੀ ਮੈਨੂੰ ਉੱਪਰੋਂ ਆਪਣੇ ਆਦੇਸ਼ ਆਉਂਦੇ ਆ ਕਿ ਟਾਵਰ ਹੈ ਇਹਨੂੰ ਲਾ ਦਿਓ ਅਸੀਂ ਆਪ ਉਤਵਾ ਦਾਂਗੇ ਸਰ ਆਪਣਾ ਨਾਮ ਤੇ ਟੈਕਨੀਸ਼ੀਅਨ ਦੱਸੋ ਮਨਜੀਤ ਸਿੰਘ ਸਬ ਇੰਸਪੈਕਟਰ SHO ਥਾਣਾ ਕੋਟ ਖਾਲਸਾ ਕੀ ਸਰ ਮਾਮਲਾ ਕੀ ਹੈ ਜੀ ਜਿਹੜਾ ਟਾਵਰ ਦਾ ਕਹਿੰਦੇ ਨੇ ਇੱਕ ਜਤਿੰਦਰ ਕੁਮਾਰ ਨੇ ਮੇਨ ਗਲੀ ਕੋਟ ਖਾਲਸਾ 'ਚ ਰਹਿੰਦੇ ਆ ਉਹਨਾਂ ਦੇ ਘਰ ਦੇ ਉੱਪਰ ਇੱਕ ਕੋਈ ਵਾਈਫਾਈ ਟਾਵਰ ਲੱਗਾ ਹੋਇਆ ਜਿਹਦੇ ਬਾਰੇ ਕੁਛ ਦਿਨ ਪਹਿਲਾਂ ਮੁਹੱਲੇ ਦੀਆਂ ਲੇਡੀਜ਼ ਨੇ ਕੰਪਲੇਂਟ ਕੀਤੀ ਸੀ ਵੀ ਟਾਵਰ ਬਾਰੇ ਅਤੇ ਅਸੀਂ ਉਹਨਾਂ ਦੱਸਿਆ ਸੀ ਵੀ ਟਾਵਰ ਦੀ ਜਿਹੜਾ ਹੈਗਾ ਕੰਪਲੇਂਟ ਆ ਤੁਸੀਂ ਕਾਰਪੋਰੇਸ਼ਨ ਆਫਿਸ ਵਿੱਚ ਕੀਤੀ ਜਾਵੇ ਜਿੱਥੇ ਵੀ ਉਹਨਾਂ ਕੀਤੀ ਗਈ ਸੀ ਜਿਹੜਾ ਆਪਸੀ ਇਹਨਾਂ ਦਾ ਇੱਥੇ ਕੰਪਰੋਮਾਈਜ਼ ਹੋ ਗਿਆ ਸੀ ਟਾਵਰ ਦੀ ਜਿਹੜੀ ਜੋ ਵੀ ਹੁਣ ਅਗਲੀ ਕਾਰਵਾਈ ਹੈ ਟਾਵਰ ਨੂੰ ਕੁਛ ਵੀ ਜੋ ਕਰਨਾ ਓਬਜੈਕਸ਼ਨ ਉਹ ਹੁਣ ਮਹਿਕਮਾ ਕਾਰਪੋਰੇਸ਼ਨ ਨੇ ਕੀਤਾ ਮਤਲਬ ਕੀਤਾ ਜਾਣਾ ਆ ਜੇ ਕੋਈ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਪੈਦਾ ਹੋਵੇਗੀ ਤਾਂ ਉਸ ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਏਗੀ ਉਹ ਸਾਡੇ ਵੱਲੋਂ ਕੀਤੀ ਜਾਵੇਗੀ ਠੀਕ